बिस्मिल्लाहिर्रहमानिर्रहीम। दोस्तों इस वक्त हम मौजूद हैं लाहौर में और आज धूप निकली हुई है और पूरा आज सही कहते हैं बाहर बैठने का मौसम, सर्दियों का सही दिन है और माशाल्लाह आप देख ही रहे हैं, गैदरिंग देख रहे हैं। लाहौर में एक नामवर छत पे मौजूद जो अरसा इतराज से शॉप से व्यवस्था भी हैं और एक अच्छी परफॉर्मेंस दे के अपना लोगो भी बनवा चुके हैं और आज उन्होंने एक अपने दोस्तों के एजाज में गेट टूगेदर रखी हुई थी। लाहौर से और लाहौर से बाहर से मेहमान आए हुए हैं, पहले मेहमानों के तारुफ की तरफ ही चलेंगे। मेरे लेफ्ट साइड पे मौजूद है आज पे रवायत हंसते मुस्कुराते शेख कुकर साहब और मेरे राइट साइड पे मौजूद है आपकी जानी पहचानी शख्सियत आजकल पूरे इन है और जो बन से इन है उस्ताद वालेकुम सर मैथी साहब और इस साथ के हवाले से जाना पहचाना नाम आगा कासम साहब और आगे चले उम्र दराज भट्टी साहब और लाहौर का जिशीला खिलाड़ी आजकल बड़ा चुप चुप है मलिक नबी कुकर साहब। बाकी मंगनी है मोहसिन साहब और पप्पी खां साहब और कासिम साहब हमारे दिलेर खिलाड़ी जेठ का और हमारे एक बार प्यारे मेहमान आए हुए और आज के हमारे मेज़बान साजिद शाह साहब और जिन्होंने आज ये सारा मेला समझाया और हमारे कुछ बड़े मेहमान आए हुए। बेटा आगे हो जाओ, आगे हमारे सियालकोट से मेहमान तशरीफ लाए हैं। बड़े अच्छे बात ना, आज 17 साल बाद इनसे मेरी मुलाकात हो रही है। आज तकरीबन 17 साल पहले मुलाकात हुई सैयद गुलाम हुसैन शाह साहब और साथ उस्ताद नुमान भट्ट साहब के सुशीले वसीम साहब और ये हमारे सियालकोट से ही मेहमान तशरीफ लाए हैं मलिक जाहिदावान साहब और जाना पहचाना लाहौर का नाम 2022 के जेड चैंपियन शहबाज कुकर साहब के छोटे भाई जान साहब और मलिक शहबाज कुकर साहब रूए रवां। तो दोस्तों ये एक छोटा सा तारुफ था और बड़ी आपस में यहाँ पे इस वक्त गर्मा गर्म बहस भी चल रही थी और आज ये जो गेट टुगेदर है कुछ आप लोगों को जॉब भी कराएंगे और गुफ्तगू भी करेंगे। नहीं ये अंडों की आप शाह साहब की तरफ से गुफ्तगू आगाज करेंगे। शाह साहब आपकी मोहब्बत का शुक्रिया जी। बिस्मिल्लाह प्यारे भाई ने जनाब इंतजार हुसैन खान साहब भाई शगिर्द भी ने उस्ताद भी ने नाल अफजल भाई ने ठीक है अफजल खान साहब ये भी भरा ही ने छोटे जनाब तो बिस्मिल्लाह शाह साहब तो करो जी स्टार्ट साढ़े भरा बड़े तो नाम जी शाह साहब आपकी मोहब्बत का शुक्रिया आपके बुलाने का। ਜਾਏ ਕੋਈ ਕਿਸੇ ਨੇ ਸ਼ੁਕਰ ਹੀ ਆਣਾ ਹੋਇਆ ਮੈਂ ਦਾਣਾ ਪਾਵਾਂ ਉਹ ਲਾ ਕੇ ਦਾਣਾ ਪਾਇਆ ਇਧਰ ਮੂੰਹ ਕਰ ਰਹਾ ਅਰਸ਼ਦ ਸ਼ਾਹ ਸਾਹਿਬ ਜੀ ਨਹੀਂ ਮੂੰਹ ਦਾ ਕਰੋ ਇਧਰ ਆਹ ਮਲਕ ਨਹੀਂ ਜਾਏ ਅਰਸ਼ਦ ਆ ਗਿਆ ਮਲਕ ਜਾਏ ਆਹ ਬੈਠੇ ਭਰਾ ਜੋ ਆ ਮਲਕ ਜਾ ਸਕੇ ਕਿਉਂ ਜੀ दोस्तों ये आप गेट टूगेदर देख रहे हैं, सनी मौसम है, दूसरों का शौक भी कराते हैं पर थोड़ी सी गुफ्तगू हो जाए। शाह साहब आपका शुक्रिया माशाल्लाह बड़ी पुरौनक मैसेज लगा दी है और दोस्त सब आप इकट्ठे हो गए हैं, आपके आने को भी वेलकम करते हैं। आप तशरीफ लाए लाहौर में हमें बेहद खुशी है। वसीम साहब आपकी भी खुशी है आपके लोगों के आने की और ये साजिद शाह साहब ने आज सब दोस्तों को इकट्ठा करके एक गेट टुगेदर रखी है। हमारा शौक ही यही है दोस्त सब आपको बुलाना, इकट्ठे होना, बैठना, गपशप करना। जी शाह साहब की कहोगे बड़ी देर बाद शाह साहब तो नवी 16-17 साल बाद बुला बड़ी देख लो। हाँ जी बड़ी मेहरबानी जनाब। शाह साहब बहुत अच्छा शौक करते हैं जी सियालकोट में और अरसा दराज से कर रहे हैं और लगाव भी बड़ा रखते हैं और यानी ये कह लें कि जुनून की तरह लगाव है और उन्होंने खुद ही सारे इंतजाम को इन्होंने देखना होता है। और हमारे वसीम साहब तो हैं ही काफ़ी हमारे जशीले भाई हैं
और शौक की भरपूर तैयारी भी कर रहे हैं जी। वसीम साहब कैसा लगा यहाँ पे आके? बहुत अच्छा शाह साहब, माशाल्लाह की सैयद साजिद हुसैन शाह साहब की मेहरबानी है कि उन्होंने हमें इनवाइट किया है। और मेरा तलक माशाल्लाह अपने पार्टी से उसार नमाज पाठ साहब का शेर सुना है और माशाल्लाह बड़ी अच्छी तैयारी जा रही है। मलक ने इन बस आउट हो गया और इंशाल्लाह ताला अच्छा शौक देखने को इस बार। यानी वो तो अब वो आ गई ना कि स्पॉटलाइट में आ गई है चाचा, यानी तवज्जो का मरकज बन गई है जी बेशक। तो वहाँ से उम्मीद है कि एक अच्छा शौक देखने को, इंशाल्लाह ताला इंशाल्लाह ताला बहुत अच्छा शौक देखने को मिलेगा। आप भी वहीं पे पूरी तवज्जो दे रहे हैं इंशाल्लाह ताला, उस्ताद साहब की रहनुमाई है। अच्छा। और माशाल्लाह उस्ताद साहब काफी टाइम दे रहे हैं उधर। अच्छा। और इंशाल्लाह ताला भरपूर तैयारी भी है, अल्लाह पाक ने खैर की तो इंशाल्लाह ताला अच्छा शौक। शाह साहब कितनी अरसे तो शौक चल रहा है अपना, माशाल्लाह बड़ी लंबी तकरीबन भाईजान। अय्यद साहब थोड़ी सी गुफ्तगू कर लीजिए चल थोड़ा। जी जी शाह साहब 30-35 साल तो शायद शौक कर रहे। अच्छा हाँ जी इंशाल्लाह हुन मजीद जड़ा वे बेहतर करांगे। अगे जरा बाहर सा यूरोप साइड वाल ते हुन फारग होके आ गए जी, हुन शौक ही शौक। हां हुन शौक ही शौक और भरपूर शौक है इंशाल्लाह। कबूतर केड़े थोड़े कोल माशाल्लाह? मेरे कोल साडे कोल मिक्स कबूतर ने जी, कसूर दे भी कबूतर ने। अच्छा। सियालकोट दे भी कबूतर ने, साद गलदार दे घर दे ते शुएब जट दे घर दे भी साडे कोल कबूतर। पसंद केड़े ने वैसे, यानी कबूतर तो चले आ रही घर जी, कुछ पर कुछ चीजा होंदी है जेडे दिल दे करीब ज्यादा। मियां साहब वाले, मियां साहब की तुसीं कोबी देखी की उदा च? बहुत अच्छे कबूतर ने शाह जी, बहुत बड़े बड़े कबूतर क्रॉस दे उड़न घर साडे। सारा मौसम दा थोड़ा जिहा आबाशा दा सिस्टम है, ਉਹਨਾਂ ਦੇ ਨਾਲ ਕ੍ਰਾਸ ਵਗੈਰਾ ਦਿਓ ਸਿਆਲਕੋਟੀਆਂ ਕਬੂਤਰਾਂ ਦਾ ਤੇ ਬਹੁਤ ਅੱਛਾ ਲੱਗਦਾ। ਯਾਨੀ ਸਿਆਲਕੋਟੀ ਕ੍ਰਾਸ ਬਹੁਤ ਕਾਮਯਾਬ ਹੈ? ਹਾਂਜੀ ਜਰਾ ਕੋ ਥੋੜੀ ਜਿਹੀ ਹੋਰ ਤੇ ਤੇਲ ਕਬੂਤਰ ਨੇ। ਅੱਛਾ। ਹਾਂ ਤੇ ਵਿੱਚ ਇਹਨਾਂ ਨੂੰ ਪਾ ਲਓ ਵਾਪਸੀ ਅੱਛੀਆਂ ਹੋ ਜਾਂਦੀਆਂ, ਵਾਪਸੀ ਬਹੁਤ ਅੱਛੀ ਹੁੰਦੀ। ਹਾਂ ਸਾਡੇ ਕੋਲ ਕਾਫੀ ਕਬੂਤਰ ਜਿਹੜੇ ਨੇ ਸਵਾਦ ਗੁਲਜ਼ਾਰ ਦੇ ਘਰ ਦੇ। ਅੱਛਾ। ਤੇ ਸ਼ੁਐਬ ਜੱਟ ਦੇ ਘਰ ਦੇ ਵੀ ਨੇ ਕਬੂਤਰ। ਅੱਛਾ। ਗੁਲਜ਼ਾਰ ਸਾਹਿਬ ਦੇ ਕਿਹੜੇ ਕਬੂਤਰ ਤੁਹਾਡੇ ਕੋਲ? ਉਹਨਾਂ ਕੋਲ ਜਨਾਬ ਚੂਹੇ ਕਬੂਤਰ ਨੇ ਉਹਨਾਂ ਦੇ। ਅੱਛਾ। ਬਹੁਤ ਅੱਛੇ ਕਬੂਤਰ ਨੇ। ਚੂਹਾ ਕਬੂਤਰ ਨੂੰ ਮਿਲਦਾ ਨਹੀਂ? ਨਹੀਂ ਸ਼ਾਹ ਜੀ ਪੁਰਾਣੇ ਬੰਦੇ ਨੇ ਜਿਹੜੇ ਉਹਨਾਂ ਦੇ ਕੋਲ ਕਬੂਤਰ ਨੇ। ਮੈਂ ਹੁਕਮ ਕਰ ਰਿਹਾ ਹਾਂ ਮੈਂ ਕਹਿੰਦੇ ਕਿ ਹਾਂਜੀ ਅੱਜ ਤੁਸੀਂ ਜ਼ਿਕਰ ਕੀਤਾ ਨਾ। ਹਾਂਜੀ ਹਾਂਜੀ। ਤੇ ਇਹ ਕਬੂਤਰ ਹੁਣ ਕੱਟ ਲੋਕਾਂ ਕੋਲ ਲੈ ਦੇ ਨਾ, ਇੱਕ ਕਿਸਮ ਦੇ ਬਹੁਤ ਕੱਟ ਨਜ਼ਰ ਆਉਂਦੇ ਨੇ। ਹਾਂ ਉਹਨਾਂ ਕੋਲ ਤਦਾਦ ਚ ਕਬੂਤਰ ਨੇ 2-250 ਕਬੂਤਰ ਹੀ ਚੁਆ। ਅੱਛਾ। ਬਹੁਤ ਅਲੱਗ ਕਬੂਤਰ ਤੇ ਪਰਫਾਰਮੈਂਸ ਵਾਈਜ਼ ਬਹੁਤ ਅੱਛੇ। ਅੱਛਾ। ਹਾਂ ਲੇਕਿਨ ਦਿੰਦੇ ਨਹੀਂ ਨਾ ਲੋਕ ਸ਼ਾਹ ਜੀ ਜਿਹਨਾਂ ਕੋਲ ਪੁਰਾਣੇ ਕਬੂਤਰ। ਹਾਂ ਅਸਲ ਗੱਲ ਹੈ, ਅਸਲ ਗੱਲ ਹੈ, ਅਸਲ ਗੱਲ ਹੈ। ਹਾਂ ਦਿੰਦੇ ਨੇ ਸਾਨੂੰ ਕਾਫੀ ਦਿੱਤੇ ਨੇ ਉਹਨਾਂ ਨੇ, ਹੁਣ ਅਸੀਂ ਕਰਾਸ ਵਗੈਰਾ ਕਰਾ ਕੇ ਤੇ ਛੱਡੇ ਨੇ ਨੂੰ। ਅੱਛਾ। ਤੇ ਵਸੀਮ ਸਾਹਿਬ ਹੁਣ ਤਿਆਰੀ ਤੋਂ ਉੱਥੇ ਬੜੀ ਤਰੱਕੀ ਚੱਲੀ, ਕਬੂਤਰ ਕਿਹੜੇ ਵੱਲ ਜ਼ਿਆਦਾ ਤਵੱਜੋ ਹੈ? ਕਬੂਤਰ ਉੱਤੇ ਕਿਹੜੇ ਸਾਰੇ ਉੱਥੇ ਸ਼ਾਹ ਜੀ ਮਾਸ਼ਾਅੱਲਾ ਉਸਤਾਦ ਹੋਰਾਂ ਲਈ ਕਬੂਤਰ ਨੇ ਸਾਰ ਮਾਨ ਬਾਟ ਸਾਹਿਬ ਵਾਲੇ। ਅੱਛਾ ਜੀ ਮਾਸ਼ਾਅੱਲਾ ਸਾਰੇ ਹੀ ਉਹੀ ਕਬੂਤਰ ਨੇ ਉੱਥੇ। ਉਹਦੇ ਨਾਲ ਤਿਆਰੀ ਮੁਕਾਬਲਾ ਇਹਦਾ ਤਾਂ ਇੱਕ ਅੱਛਾ ਮੁਕਾਬਲਾ ਦੇਖਣ ਨੂੰ ਮਿਲੇਗਾ ਇਨਸ਼ਾਅੱਲਾ ਤਾਲਾ ਇਨਸ਼ਾਅੱਲਾ ਤਾਲਾ। ਔਰ ਸ਼ਾਹ ਜੀ ਮਾਸ਼ਾਅੱਲਾ ਸਾਡੇ ਉਸਤਾਦ ਦੇ ਮੋਹਤਰਮ ਬੜੇ ਬੇਲੋਸ ਸ਼ਹੀਦਾਂ ਨਾਲ ਪਿਆਰ ਕਰਦੇ ਨੇ, ਘਰੋਂ ਕਬੂਤਰ ਦਿੰਦੇ ਨੇ, ਬੜਾ ਪਿਆਰ ਕਰਦੇ ਨੇ ਮਾਸ਼ਾਅੱਲਾ। ਔਰ ਭਰਪੂਰ ਟਾਈਮ ਦੇ ਰਹੇ ਨੇ ਬਾਪ ਦੇ ਨਾ, ਔਰ ਮਾਸ਼ਾਅੱਲਾ ਮਲਕ ਨੇਮ ਸਾਹਿਬ ਸਾਡੇ ਭਾਈ ਉਹ ਵੀ ਕਾਫੀ ਟਾਈਮ ਦੇ ਰਹੇ ਨੇ ਛੱਤ 'ਤੇ ਤਕਰੀਬਨ 24 ਆਵਰ ਦੀ, ਅਤੇ ਇਨਸ਼ਾਅੱਲਾ ਤਾਲਾ ਭਰਪੂਰ ਪੂਰੇ ਪਾਕਿਸਤਾਨ ਨੂੰ ਅੱਛਾ ਸ਼ੌਕ ਦੇਖਣ ਨੂੰ ਮਿਲੇਗਾ। ਬਹੁਤ ਅੱਛੀ ਗੱਲ ਹੈ। ਕੁਝ ਸ਼ੌਕ ਦਿਖਾਉਣ ਦੀ ਵੀ ਤਿਆਰੀ ਕਰੋ ਤਾਂ ਕਿ ਇਸ ਇੱਕ ਬਰੀਡਿੰਗ ਸੈਟਅਪ 'ਤੇ ਇਸ ਵਕਤ ਕੰਮ ਮੌਜੂਦ ਹੈ ਔਰ ਮੁਨਫਰਦ ਕਿਸਮ ਕੇ ਕਬੂਤਰ ਇਨਸ਼ਾਅੱਲਾ ਅੱਜ ਆਪਕੋ ਦੇਖਣੇ ਕੋ ਮਿਲੇਂਗੇ ਔਰ ਇਹ ਦੋਸਤ ਅਹਿਬਾਬ ਸਾਰੇ ਇਕੱਠੇ ਹੋਏ ਹੈ, ਆਪਕੋ ਇੱਕ ਅੱਛਾ ਸਾ ਸ਼ੌਕ ਵੀ ਕਰਾਤੇ ਹੈ ਔਰ ਫਿਰ ਸਾਥ ਸਾਥ ਇਹ ਗੁਫਤਗੂ ਕਾ ਸਿਲਸਿਲਾ ਵੀ ਚਲੇਗਾ ਜੀ। ਸ਼ਾਹ ਸਾਹਿਬ ਨਾਊਜ਼ ਬਿੱਲਾਹ ਮਿਨਾ ਸ਼ੈਤਵਾ ਜਨਾਬ ਸਾਰੇ ਭਰਾਵਾਂ ਨੂੰ ਸਲਾਮ ਅਲੈਕੁਮ ਤੇ ਮਿਹਰਬਾਨੀ ਜਿਹੜੇ ਵੀਰ ਆਏ ਨੇ ਤੇ ਤੋਹਫਾ ਹੀ ਆਈ ਲਈ ਮਦਦ ਸਾਰੇ ਭਰਾਵਾਂ ਇਹ ਵਾਹ ਸ਼ਾਹ ਜੀ ਛਾਤੇ ਵਿੱਚ ਤਾਂ ਤੁਹਾਨੂੰ ਨੀਆਂ ਵਾਲਾ ਮਿਲਣਗੇ ਨਾ ਕਿਸੇ ਵਾਲੇ ਮਿਲਣਗੇ, ਸਾਡੀ ਆਪਣੀ ਘਰ ਦੀ ਬਰੀਡ ਹੈ ਆਪ ਕਬੂਤਰ ਨੇ ਸਾਨੂੰ ਮੇਰੇ ਹਾਲੇ ਪਰਦਾਦੇ ਨੂੰ ਸ਼ੌਕ ਹੈ। ਹਾਂਜੀ ਸਾਡੇ ਕੋਲ ਨਾ ਕੋਈ ਮੀਆਂ ਵਾਲਾ ਹੈ ਨਾ ਕੋਈ ਕਸੂਰ ਵਾਲਾ ਹੈ, ਸਾਡੇ ਕੋਲ ਹਰੇ ਕਬੂਤਰ ਆਏ ਨੇ। ਆਹ ਚਾਚੇ ਦਾ ਪੁੱਤਰ ਭਾਈ ਹੈ, ਇਹਦਾ ਵਾਲਦ ਸਾਹਿਬ ਨੂੰ ਮੇਰੇ ਵਾਲਦ ਸਾਹਿਬ ਨੂੰ ਸ਼ੌਕ ਸੀ। ਅੱਛਾ। ਤੇ ਉਸ ਵਕਤ ਮੇਰਾ ਹਾਲ ਸਾਡਾ ਚੀਨੀ ਕਬੂਤਰੀ ਤੇ ਚਿੱਟਾ ਉੱਡਦੇ ਹੁੰਦੇ ਸੀ ਜਦੋਂ ਲਾਹੌਰ ਚ ਕਬੂਤਰਬਾਜ਼ ਦਾ ਪਤਾ ਨਹੀਂ ਸੀ ਹੁੰਦਾ। ਅੱਛਾ। ਇਹ ਬੜੀ ਪੁਰਾਣੀ ਗੱਲ ਹੈ। ਅੱਛਾ। ਲੇਕਿਨ ਸਾਡੇ ਕੋਲ ਜਿਹੜੀ ਨਸਲ ਹੈ ਉਹ ਹਰੇ ਨੇ ਜਾਂ ਮਿਕਸ ਕਬੂਤਰ ਨੇ, ਸਾਸੀ ਨਾ ਅਸੀਂ ਕਦੀ ਮੀਆਂ ਨਜ਼ੀਰ ਕੋ ਲਿਆਂਦਾ ਨਾ ਲਾਹੌਰ ਚ ਕਿਸੇ ਨੇ ਸਾਨੂੰ ਦਿੱਤੇ ਨੇ, ਜਿਹੀ ਗੱਲ ਫਰੋਲੋ ਬਿਜ਼ਨਸ ਇਹ ਅਸੀਂ ਸ਼ੁਰੂ ਤੋਂ ਹੀ ਆਪਣੇ ਕਬੂਤਰ ਹੀ ਲਾ ਰਹੇ ਆਪਣੇ ਹੀ ਆ ਰਹੇ ਨੇ ਹਰੇ ਦਬਾਜ਼ ਡੈਡੀ ਗੋਲਡਨ ਇੱਕ ਦੋ ਭਾਈਆਂ ਦਿੱਤੇ ਨੇ
ਜਾਂ ਇੱਕ ਦੋ ਆਪਣੇ ਇਜਾਜ਼ ਭਾਈ ਨੇ ਇਹਨਾਂ ਵੱਲੋਂ ਕਬੂਤਰ ਸ਼ਬਾਦ ਮੈਂਬਰ ਵੱਲੋਂ ਆਏ ਨੇ ਸਾਡੇ ਕੋਲ ਲੇਕਿਨ ਸ਼ੁਰੂ ਤੋਂ ਸਾਡਾ ਘਰ ਦੀ ਆਪਣੀ ਯਾਨੀ ਆਪਣਾ ਹੀ ਸਾਡਾ ਪਾ ਯਾਨੀ ਤੁਹਾਡੇ ਯਾਨੀ ਤੁਸੀਂ ਕਹਿ ਰਹੇ ਹੋ ਕਿ ਬੜੇ ਤੁਹਾਡੇ ਇਸ ਸ਼ੌਕ ਨਾਲ ਵਿਵਸਥਾ ਹੋ ਸਕੇ ਔਰ ਤੁਹਾਡੇ ਕੋਲ ਜੋ ਇਹਦਾ ਮਤਲਬ 30-40 ਸਾਲਾਂ ਤੋਂ ਸ਼ੌਕ ਚੱਲੇ ਆ ਰਹੇ ਔਰ ਬੜਿਆਂ ਦੇ ਤੋਂ ਤੁਹਾਡੇ ਕੋਲ ਸ਼ੌਕ ਮੁੰਤਕਲ ਹੋਇਆ ਜੀ ਬਿਲਕੁਲ ਤਾਂ ਫਿਰ ਤਾਂ ਅੱਜ ਇੱਕ ਮੁਨਫਰਦ ਸ਼ੌਕ ਹੋ ਗਿਆ ਨਾ ਲੋਕਾਂ ਨੂੰ ਇੱਕ ਮੁਨਫਰਦ ਸ਼ੌਕ ਦੇਖਣ ਨੂੰ ਮਿਲੇਗਾ ਅਤੇ ਫਿਰ ਕੋਈ ਕਿਸੇ ਸ਼ੌਕ ਤੋਂ ਇਬਤਦਾ ਕਰਾਓ ਸਾਨੂੰ ਸ਼ੌਕ ਦਿਖਾਓ ਹੁਣ ਤਾਂ ਲੋਕ ਮੁੰਤਜ਼ਰ ਹੋਣਗੇ ਮੁਨਫਰਦ ਗੱਲ ਕਹਿ ਦਿੱਤੀ ਹੈ ਉਹਨਾਂ ਨੇ ਕਹਿ ਦਿੱਤਾ ਨਾ ਕਸੂਰ ਦੇ ਨੇ ਨਾ ਵਿਜੈ ਸਾਹਿਬ ਦੇ ਨੇ ਤੇ ਹੁਣ ਤਾਂ ਦੇਖਣਾ ਬਣਦਾ ਅਤੇ ਮੁਜ਼ੰਮਲ ਯਾਰ ਜੀ ਲਿਆਓ सारे दोस्तों ਹੁਸ਼ਿਆਰਪੁਰ ਤੋਂ ਵੀ ਆਏ ਨੇ ਦੋਸਤ ਹੈ ਬਾਹਰ ਅਸੀਂ ਉਹਨਾਂ ਬੜੇ ਮਸ਼ਹੂਰ ਹਾਂ ਜਨਾਬ ਅਤੇ ਉਹਨਾਂ ਕਿਰਪਾ ਦਾ ਮੌਕਾ ਇੱਦਾਂ ਸ਼ਹਿਰ ਆ ਪਹਿਲੀ ਦਫਾ ਉਹਨਾਂ ਨਾਲ ਮੁਲਾਕਾਤ ਹੋਈ ਸਾਡੀ ਜੋ ਹੁਸ਼ਿਆਰਪੁਰ ਤੋਂ ਦੋਸਤ ਆਏ ਨੇ ਅਤੇ ਉਹ ਵੀ ਅੱਛੇ ਕਬੂਤਰ ਬਾਹਰ ਨੇ ਸ਼ੌਕ ਕਰਨ ਦੇ ਹੋਈ ਅਤੇ ਮਲਮ ਬਸ਼ਰ ਸਾਹਿਬ ਵੀ ਆਏ ਨੇ ਅਸੀਂ ਅੱਜ ਸ਼ਹਿਰ ਦਾ ਸ਼ੌਕ ਦੇਖਾਂਗੇ ਜਾਂ ਸ਼ਹਿਰ ਹੀ ਕਹਿ ਰਹੇ ਨੇ ਰੀਡ ਜਿਹੜੀ ਪੁਰਾਣੀ ਨਹੀਂ ਚੱਲ ਰਹੀ ਕੋਈ ਅਸੀਂ ਪਹਿਲੇ ਤਾਂ ਫਸਟ ਟਾਈਮ ਆਏ ਇੱਥੇ ਨਾ ਨਹੀਂ ਅੱਜ ਇਨਸ਼ਾਅੱਲਾ ਤਾਲਾ ਮੈਂ ਦਿਆਂਗੇ ਜਰਾ ਕਬੂਤਰ ਦੇਖ ਕੇ ਜੀ ਮਲਿਕ ਸਾਹਿਬ ਹਾਂਜੀ ਬਿਲਕੁਲ ਜੀ ਸ਼ਾਹ ਸਾਹਿਬ ਅਸੀਂ ਆਪਣੇ ਭਾਈ ਨੇ ਠੀਕ ਹੈ ਬੜੇ ਅੱਛੇ ਮਹਿਮਾਨ ਨਵਾਜ਼ ਨੇ ਕਿਵੇਂ ਕਰੋਦਾ ਮੈਂ ਤੇ ਆਇਆ ਅੱਛਾ ਸ਼ੌਕ ਪਹਿਲੀ ਦਫੇ ਕਰ ਉਹ ਕਿੰਨਾ ਛਾਤਿਆਂ ਜੋੜਿਆਂ ਨੇ ਪਹਿਲੀ ਦਫੇ ਬਾਕੀ ਇਨਸ਼ਾਅੱਲਾ ਕਬੂਤਰ ਆ ਗਿਆ ਨਵੇਂ ਨੇ ਸ਼ੌਕ ਕਰਨੇ ਨਾਲ ਦੋਸਤਾਂ ਨੂੰ ਕਰਾਂਗਾ ਅੱਛਾ ਜੀ ਕੋਈ ਦੱਸੇ ਵੀ ਸਾਨੂੰ ਇਹਨਾਂ ਦੇ ਮੁਤਲਕ ਸ਼ਾਹ ਜੀ ਤੁਸੀਂ ਆਗਾ ਸਾਹਿਬ ਆਓ ਜਰਾ ਤਾਂ ਆਗਾ ਸਾਹਿਬ ਤੁਹਾਨੂੰ ਸੁਣਨਾ ਹੈ ਆਗਾ ਸਾਹਿਬ ਥੋੜਾ ਜਿਹਾ ਸਾਨੂੰ ਦੱਸਣਾ ਤੁਸੀਂ ਇੱਧਰ ਆਓ ਇੱਧਰ ਆ ਜਾ ਟੈਡੀ ਮਾਸ਼ਾਅੱਲਾ ਜੀ ਬਹੁਤ ਅੱਛਾ ਕਬੂਤਰ ਹੈ ਸ਼ਾਹਰਾਨਾ ਮਤਲਬ ਲੰਮੀਆਂ ਨੇ ਮਾਦੀ ਦਿੱਤੀ ਸੀ ਸਾਰੇ ਕਬੂਤਰ ਜਿੰਨੇ ਬਣੇ ਨੇ ਇਸ ਕਬੂਤਰ ਦੇ ਬਣੇ ਮੈਂ ਪਹਿਲੇ ਆਤੀ ਸ਼ੌਕ ਮੈਂ ਕਿਹਾ ਕਿੰਨੀ ਪੁਰਾਣੀ ਸ਼ਾਹ ਜੀ ਇਹ ਹੋ ਗਿਆ ਮਲਕ ਸਾਹਿਬ ਕੋਈ ਕਮ ਅਜ਼ ਕਮ ਮੈਨੂੰ ਨਾ 9-10 ਸਾਲ ਹੋ ਗਏ 10 ਕੁ ਸਾਲ ਹੋ ਗਏ ਹੁਣ ਜੀ ਸਟਾਜ ਇਸ ਕਬੂਤਰੀ ਨੇ ਉੱਡਦੀ ਖੁਦ ਉੱਡੀ ਹੈ ਇਹ ਵੀ ਖੁਦ ਉੱਡਿਆ ਹੈ ਕਬੂਤਰ ਲਾਲ ਤੁਹਾਨੂੰ ਚੋ ਮਾਸ਼ਾਅੱਲਾ ਜੀ ਸ਼ਾਹਰਾ ਨੇ ਬਹੁਤ ਅੱਛੀ ਹੈ ਮਾਦੀ ਕਮਾਲ ਦੀ ਹੈ ਇਹ ਕਸੂਰੀ ਹੈ ਕਸੂਰੀ ਮਾਦੀ ਕਸੂਰੀ ਮਾਦੀ ਹੈ ਇਨਕਾਰੀ ਕੌਣ ਕਰੇਗਾ ਇਨਕਾਰ ਝੂਠ ਬੋਲਾ ਮਨਾ ਸ਼ਾਹੀ ਅੱਛੀ ਮਾਦੀ ਬੜੀ ਮੈਨੂੰ ਤਾਂ ਲਾਲ ਤੁਹਾਨੂੰ ਜੋ ਲੱਗਦੀ ਬਚਤ ਹੈ 10,000 ਜੀ ਆ ਗਏ ਆ ਫਿਰ 12 ਸਪਰੇ ਬਾਬੇ ਹੋਣਾ ਨੇ ਕਬੂਤਰ ਹੈ ਜੀ ਲਓ ਜੀ ਓਕੇ ਆਹੋ ਠੀਕ ਹੈ ਕਬੂਤਰ ਪੰਜ ਉੱਡਦੇ ਸਨ ਇਹੀ ਉੱਡਦੇ ਸਨ ਉਦੋਂ ਜਦੋਂ ਪੰਜ ਪੰਜ ਕਬੂਤਰ ਵੀ ਉੱਡਦੇ ਸਨ ਮਗਰਾਂ ਵਿੱਚ ਮੈਨੂੰ ਲੱਗਦਾ ਸਾਡੇ ਦਬਾਜ ਬਸ ਜਿੱਤਿਆ
ਸਾਡਾ ਹਰਾ ਕੁਤਰੇ ਦਾ ਹਾਂਜੀ ਹਾਂਜੀ ਕਬੂਤਰ ਚੰਗੇ ਨੇ ਮੁਲਾਇਮੀਆਂ ਦੇ ਵਾਹਵਾ ਇਹਨਾਂ ਮਲਿਕ ਸਾਹਿਬ ਦੀ ਹਿਸਟਰੀ ਹੈ ਕਿ ਇਕਬਾਲ ਸਾਹਿਬ ਦੀ ਛੱਤ ਤੇ ਉੱਡੇ ਹੋਏ ਨੇ ਹਾਂਜੀ ਉਹਨਾਂ ਬੜੇ ਇੱਕ ਦੋ ਤਿੰਨ ਸਾਲ ਬੜੇ ਉੱਡੇ ਹਾਂ ਕਬੂਤਰ ਉਹਨਾਂ ਮੀਆਂ ਇਕਬਾਲ ਦੇ ਤਗੜੇ ਉੱਡੇ ਹਾਂ ਕਬੂਤਰ ਸ਼ਾਹੀ ਹੁੰਦੇ ਆਸਫ਼ ਨੀ ਡਾਂਗਾ ਸੀ ਕਬੂਤਰ ਆਸਫ਼ ਆਸਫ਼ ਨੀ ਡਾਂਗਾ ਸੀ ਆਸਫ਼ ਕੀ ਨਾਂ ਹੁੰਦਾ ਚਲੋ ਦਬਾਰ ਕਬੂਤਰ ਨੇ ਜੀ ਸ਼ਾਹਰਾਂ ਦੇ ਪੁਰਾਣੇ ਕਬੂਤਰ ਹਾਂਜੀ ਅੱਛੇ ਕਬੂਤਰ ਮੁਲਾਇਮੀਅਤ ਬੜੀ ਮੁਲਾਇਮ ਬਹੁਤ ਨੇ ਫੋਨ ਇਹਨਾਂ ਸ਼ਾਹੀ ਟੱਚ ਕਰਵਾਉਣੇ ਮੈਂਟਲ ਦਾ ਪਿਓ ਦਸਵਾਂ ਬਾਰ ਦੇਖੋ ਛੋਟਾ ਬਾਰ ਦਾ ਦਸਵਾਂ ਬਗਲ ਦੇਖੋ ਮੈਂਟਲ ਕਬੂਤਰ ਜੀ ਮਾਸ਼ਾਅੱਲਾ ਬਹੁਤ ਅੱਛਾ ਕਬੂਤਰ ਹੈ ਹਰੇ ਕਬੂਤਰ ਮਾਸ਼ਾਅੱਲਾ ਜੀ ਮੁੱਦਤ ਬਾਅਦ ਵੇਖਣੇ ਪਏ ਹੁਣ ਗਰਮੀਆਂ ਰਿਜ਼ਲਟ ਕੀ ਇਹਨਾਂ ਦਾ ਇਸ਼ਾਰ ਹੀ ਹੁਣ ਡਾਂ ਦੇ ਬਾਅਦ ਚੱਲੇਗਾ ਬਾਰਾ ਸਾਹਿਬ ਉਸਤਾਦ ਜੀ ਕਮੈਂਟਸ ਕਰ ਰਿਹਾ ਹਾਂਜੀ ਕਹਿ ਰਿਹਾ ਜੋ ਕਬੂਤਰ ਵੇਖ ਰਹੇ ਉਹਨਾਂ ਨੂੰ ਆਪ ਨੂੰ ਕੁਛ ਕਿਸੇ ਸ਼ਾਇਦ ਦਾ ਨਹੀਂ ਪਤਾ ਬਾਰਾ ਦਾ ਸ਼ਿਦਾਦਾ ਬੰਦਾ ਹੈ ਕਮੈਂਟਸ ਕਰ ਕਰੋ ਨਾ ਜੀ ਬਾਰਿਆਂ ਨੂੰ ਬਾਰਾ ਅੱਲਾ ਲੋਕ ਹੈ ਚਕੋਰ ਨਸਲ ਜੋਵੇਂ ਆਹੋ ਠਹਿਰ ਜਾ ਸਬਰ ਕਰ ਬੜਾ ਗੁੱਸਾ ਕਰ ਰਿਹਾ ਜੀ ਕਬੂਤਰ ਇਹ ਜੀ ਅੱਛਾ ਮਾਸ਼ਾਅੱਲਾ ਮਾਦੀ ਕੇ ਨਾਰੇ ਬਹੁਤ ਚੰਗੀ ਮਾਦੀ ਜੀ ਇਹਨਾਂ ਪਰ ਪਾਇਆ ਮੈਂ ਕੋਈ ਇਹਨਾਂ ਅੱਛਾ ਅੱਛਾ ਇਹਨੇ ਲਾਲ ਪਰੀ ਪਰ ਪਿਆ ਜੀ ਬਸ਼ਰ ਵਾਲਾ ਤੇਰੇ ਵਾਲਾ ਨੀ ਰੰਗ ਬਣਾਏ ਨੇ ਮੈਂ ਚਲੋ ਕ੍ਰੋਸ ਕਰਦੇ ਨਾ ਤੇ ਚੇਂਜ ਆ ਗਿਆ ਡੈਡੀ ਬਾਦ ਗਿਆ ਚੇਂਜ ਆ ਗਿਆ ਬਸ ਇਹ ਕਬੂਤਰਾਂ ਨੇ ਪਾ ਪਾ ਕੇ ਉਹਨਾਂ ਅੱਛੇ ਕੀਤੇ ਨੇ ਕਬੂਤਰ ਹੈ ਮਾਸ਼ਾਅੱਲਾ ਜੀ ਇਹ ਬਹੁਤ ਉਹਨਾਂ ਪਰਵਾਜੀ ਕਬੂਤਰ ਨੇ ਅਸੀਂ ਮਾਦੀ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਇਹਨਾਂ ਪਾਏ ਨੇ ਵਿੱਚ ਲਾਲ ਭਰੀ ਕਬੂਤਰ ਲਿਆ ਗਏ ਅੱਗੋਂ ਜਦੋਂ ਡੈਡੀਆਂ ਪੈ ਰਹੀਆਂ ਮਾਦੀਆਂ ਦੇ ਓਕੇ ਮਾਸ਼ਾਅੱਲਾ ਜੀ ਅੱਗੋਂ ਡੈਡੀ ਪੈ ਰਹੇ ਨੇ ਮੈਂਟਲ ਖਾਂਦਾ ਨਹੀਂ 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 ਸ਼ਾਹੀ ਇਹਦੇ ਪਰ ਪਿਆ ਨਾਲ ਬਲੱਡ ਪਾਇਆ ਲਾਲ ਭਰੀ ਮਾਸ਼ਾਅੱਲਾ ਜੀ ਇਹ ਵੀ ਅੱਛਾ ਇੱਥੇ ਰੱਖਣਾ
ਵਿੱਚ ਇੱਕ ਮੱਗਰ ਹੀ ਹੋਏ ਨਾ ਕਬੂਤਰ ਮੱਗਰਾਂ ਵਿੱਚੋਂ ਹੀ ਨੇ ਮੱਗਰ ਹੀ ਕੱਢਦੇ ਨੇ ਰੰਗਾਂ ਸੱਤ ਅੱਠ ਰੰਗ ਜਿਹੜੇ ਚੀਨੇ ਲੇਟੇ ਹਰੇ ਮਾਸ਼ਾਅੱਲਾ ਯਾਰ ਜਿਹਾ ਕਬੂਤਰ ਹੈ ਅਤੇ ਪ੍ਰਵਾਸੀ ਤਗੜਾ ਪ੍ਰਵਾਸੀ ਕਬੂਤਰ ਹੈ ਮਾਸ਼ਾਅੱਲਾ ਬੜਾ ਅੱਛਾ ਬੈਲੈਂਸ ਹੈ ਦੁਮ ਦਾ ਵੀ ਅਤੇ ਕਬੂਤਰ ਦਾ ਵੀ ਬਦਨ ਬੜਾ ਪਿਆਰਾ ਮਲਾਮੀ ਬਹੁਤ ਹੈ ਲਿਓ ਜੀ ਟੈਡੀ ਵੀ ਪਿਆ ਮਾਜੀ ਨੇ ਆਪਣੀ ਕਾਰਾਗਰੀ ਕਰਕੇ ਕਬੂਤਰ ਤਿਆਰ ਕੀਤੇ ਨੇ ਲਾਲ ਅੱਖਾਂ ਵਿੱਚ ਹੈ ਲਾਲ ਪਰੀ ਵਿੱਚ ਹੈ ਕਹਿੰਦੇ ਅੱਛਾ ਚਲੋ ਜੀ ਮਾਸ਼ਾਅੱਲਾ ਯਾਰ ਬੜਾ ਤਗੜਾ ਜੀ ਅਡਾਰੂ ਬੜਾ ਹੈ ਕਬੂਤਰ ਹੈ ਕਬੂਤਰੀ ਚੰਗਾ ਬਣਿਆ ਬੱਚੇ ਬੱਚੇ ਦਿੰਦਾ ਹੋਏਗਾ ਅੱਛੇ ਕਬੂਤਰ ਨੇ ਮਾਸ਼ਾਅੱਲਾ ਚਾਰ ਅੱਛੇ ਕਬੂਤਰ ਬਣਾਏ ਆਪ ਬਣਾਏ ਨੇ ਹੁਣ ਕਬੂਤਰ ਪਾ ਪਾ ਕੇ ਵਿੱਚ ਇਹਨਾਂ ਦੇ ਆਪਣੇ ਜਿਹੜੇ ਹਰੇ ਹਨ ਉਹਨਾਂ ਵਿੱਚ ਮਾਸ਼ਾਅੱਲਾ ਬਹੁਤ ਤਗੜਾ ਕਬੂਤਰ ਹੈ ਬਹੁਤ ਕਮਾਲ ਦਾ ਕਬੂਤਰ ਤਗੜੇ ਮਾਸ਼ਾਅੱਲਾ ਲੋ ਸ਼ਾਹੀ ਜਿੰਨੇ ਵੀ ਕਬੂਤਰ ਆਏ ਮਾਸ਼ਾਅੱਲਾ ਵੇਖਣਾ ਮੈਨੂੰ ਨੀ ਪਸੰਦ ਜਿਹਨੂੰ ਨਾ ਪਸੰਦ ਆਏ ਦੱਸ ਦੇਣਾ ਮੈਨੂੰ ਬਾਰਾ ਕਹਿ ਰਿਹਾ ਜੀ ਸੱਜੀਆਂ ਖੱਬੀਆਂ ਨਾ ਛੋੜੋ ਬਾਰਾ ਦਾ ਪਾਗਲ ਹੋ ਗਿਆ ਅਸੀਂ ਕਰ ਸਕਦੇ ਹਾਂ ਕਹਿੰਦਾ ਸੱਜੀਆਂ ਖੱਬੀਆਂ ਨਾ ਛੋੜੋ ਅਜ਼ਾਨ ਦਾ ਇਤਰਾਮ ਕਰ ਲਓ ਅਜ਼ਾਨ ਹੋ ਹੀ ਰਹੀ ਇੱਥੇ ਅਜ਼ਾਨ ਤਾਂ ਹੋ ਗਈ ਬਾਰਾ ਅਜ਼ਾਨ ਹੋ ਗਈ ਹੈ ਤੂੰ ਕਿਤੇ ਮਾਂ ਮਸਜਿਦ ਦੇ ਪਿੱਛੇ ਖਲੋਤਾ ਹੈ ਮਾਸ਼ਾਅੱਲਾ ਜੀ ਅੱਛੇ ਕਬੂਤਰ ਇਹ ਨਾ ਕਬੂਤਰਾਂ ਨੂੰ ਟੈਡੀਆਂ ਕ੍ਰੋਸ ਕਰਕੇ ਜਿਹੜੀ ਪੱਠੀਆਂ ਨਿਕਲੀਆਂ ਉਹ ਵੀ ਪਈਆਂ ਇਹਦੇ ਨਾਲ ਇਹਨਾਂ ਕਾਲਿਆਂ ਦੀ ਪਈਆਂ ਬੜੀ ਮਿਹਨਤ ਕੀਤੀ ਜੀ ਇਹਨਾਂ ਕਬੂਤਰ
ਬਣਾ ਬਣਾ ਕੇ ਇੱਧਰ ਪਾ ਦੇ ਉੱਧਰ ਪਾ ਮਿਹਨਤ ਦਾ ਕੰਮ ਹੈ ਮਾਸ਼ਾਅੱਲਾ ਜੀ ਆ ਵੀ ਅੱਛਾ ਕਬੂਤਰ ਆਇਆ ਜੇ ਮਾਲ ਦਾ ਕਬੂਤਰ ਗੋਲਡਨ ਹੀ ਹੋਰ ਕੀ ਮੱਗਰ ਕਬੂਤਰ ਪੁਰਾਣੇ ਕਬੂਤਰ ਉਂਝ ਨਾ ਹੋਏ ਮੇਰੇ ਕਬੂਤਰ ਉਹੀ ਕਬੂਤਰ ਜੀ ਪੁਰਾਣੇ ਕਬੂਤਰ ਨੇ ਮੱਗਰ ਕਬੂਤਰ ਰਾਏ ਹੁਣ ਮੈਂ ਕੀ ਆਖਾਂ ਮੀਆਂ ਨੂੰ ਲਿਆ ਉਹਨਾਂ ਕਿਹੋ ਲਿਆ ਹੋਣਾ ਤੇ ਪੁੱਛ ਲੋ ਕਿੱਥੋਂ ਆਇਆ ਸ਼ਾਹ ਦੱਸ ਦੇ ਹੁੰਦੇ ਆਪੇ ਵਾਲਾ ਸਾਹਿਬ ਦਾ ਸ਼ਹੀਦ ਲਿਆ ਹੋਣਾ ਨਾ ਕਿਧਰੋਂ ਬਿਲਕੁਲ ਕਬੂਤਰ ਮਾ ਕੇ ਬਹੁਤ ਅੱਛੇ ਨੇ ਦੇਖੋ ਜੀ 10 ਸਾਲ ਛੱਡ ਤੋਂ ਡਿਆ ਜੀ ਮਾਸ਼ਾਅੱਲਾ ਯਾਰ ਬਹੁਤ ਪੁਰਾਣਾ ਕਬੂਤਰ ਹੈ ਬਾਬਾ ਇਹ ਛੱਟਿਆਂ ਵਾਲੇ ਇਹਦਾ ਤੁਸੀਂ ਇੰਪ੍ਰੈਸ਼ਨ ਕਰਨਾ ਮੈਂ ਤਾਂ ਛੱਟਿਆਂ ਵਾਲੇ ਕਬੂਤਰ ਆਖਾਂ ਹਾਂਜੀ ਛੱਟਿਆਂ ਵਾਲੇ ਨਾ ਹੀ ਰੱਖੇ ਨਾ ਛੱਟਿਆਂ ਵਾਲਾ ਸਾਧਨਾ ਨਾ ਨੇ ਹੈ ਤਾਂ ਬੇਸਿਕ ਮੱਗਰ ਕਬੂਤਰ ਹਾਂ ਮਾਸ਼ਾਅੱਲਾ ਜੀ ਤਗੜੇ ਕਬੂਤਰ ਤਗੜੇ ਕਬੂਤਰ ਨਹੀਂ ਹੈ ਮਾਸ਼ਾਅੱਲਾ ਅੱਛਾ ਕਬੂਤਰ ਪੁਰਾਣਾ ਮਾਰਾ ਧਿਆਨ ਨਾ ਵੇਖ ਕਿਹੜਾ ਕਬੂਤਰ ਹੈ ਮਾਰਾ ਜੀ ਧਿਆਨ ਨਾ ਕਬੂਤਰ ਵੇਖੋ ਮਾਸ਼ਾਅੱਲਾ ਜੀ ਹੋਰ ਕਬੂਤਰ ਆਇਆ ਜੀ ਮਾਸ਼ਾਅੱਲਾ ਬੜਾ ਅੱਛਾ ਛਿੱਲਣਾ ਨਾ ਇਹਦੇ ਜ਼ਖਮ ਪੈਰਾਂ ਦੇ ਪੈਰਾਂ ਤੇ ਛਿੱਲਣਾ ਨੀ ਮਾਸ਼ਾਅੱਲਾ ਜੀ ਇਹ ਵੀ ਅੱਛਾ ਕਬੂਤਰ ਹੈ ਚੁੱਕ ਲਓ ਸਾਡਾ ਵੇਖ ਵੇਖ ਅੱਖਾਂ ਭਰ ਜਾਂਦੀਆਂ ਕਿਆ ਕਹਿਤਾ ਹੈ ਬਾਰਾ ਕਿੱਥੇ ਦਸ ਸਾਲ ਸ਼ਾਹ ਦਸ ਸਾਲ ਡਿਆ ਕਬੂਤਰ ਵੇਖ ਲੋ ਜੀ ਹੱਡੀ ਦੀ ਕਿੱਡੀ ਕੁਈ ਦੋ ਇੰਚੀ ਦੋ ਪੋਟੇ ਹੱਡੀ ਹੈ ਕਬੂਤਰ ਦੀ ਦਸ ਸਾਲ ਉੱਡਿਆ ਉਹਨਾਂ ਸ਼ਾਵਾਂ ਦਾ ਕਿੰਨੇ ਵਜੇ ਕਿੰਨੇ ਤੱਕ ਪੈਂਦਾ ਰਿਹਾ ਸ਼ਾਹੀ ਇਸ ਕਬੂਤਰ ਦੀਆਂ ਉਹੀ ਇਹਨਾਂ ਦਾ ਕਹਿਣਾ ਕਿ ਸ਼ਾਮ ਸ਼ਾਮ ਦੀਆਂ ਫੜਕਾਂ ਤੇ ਇਹ ਇੰਨੀ ਘੋਡੀ ਜਾਂਦੀ ਕਬੂਤਰ ਮੇਰੀਆਂ ਦੋ ਪੋਟੇ ਨਹੀਂ ਵੇਖੋ ਜੀ ਕਿੱਡੀ ਬੁੱਢਾ ਹੋ ਗਿਆ ਵਿਚਾਰਾ ਮੋਹਰ ਹੀ ਨੀ ਲਵਾਈ ਹੈਗੀ ਫੜਕਾ ਦੇ ਰਾਤ ਰਹਿ ਜਾਂਦਾ
मेरे घर का है मेरे घर माशाल्लाह कबूतर शाह माशाल्लाह हले भी है मुलायम वापस छोटे टैडी भी है टैडी अलावा इन चमक नहीं आ सकती जो कबूतर मेन देखो ना हाँ जी मैं है पर आने पर पिया टैडी ठीक ठीक जी वालेकुम अस्सलाम इना प्यो लिया छप्पन प्यो हाँ
ਕਿੰਨਾ ਫਰਕ ਹੈ ਤੁਸੀਂ ਅੱਖ ਦਾ? ਮੈਨੂੰ ਦਿਖਾ ਰਿਹਾ ਤੂੰ ਨੰਬਰ ਕਿਹੜੀ ਕਿਹੜੀਆਂ ਬੱਬੀਆਂ ਮੇਰੀ ਗੱਲ ਸੁਣੋ ਇਹ ਵਿੱਚ ਪਿਆ ਜੀ ਜਿਹਦੀ ਗੱਲ ਕਰ ਰਹੇ ਸੀ ਮੈਂ ਆਇਆ ਜੀ ਇਹ ਡੈਡੀ ਕੁਤਰ ਹੈ ਇਹ 5 ਸਾਲ ਉੱਡਿਆ ਇਸ 5 ਸਾਲ ਜੇਠ ਉੱਡਿਆ ਜੀ ਬਹੁਤ ਆਉਣਾ ਪਿਆ ਪਿਆ ਹੈ ਇਹਦੇ 'ਚ ਨਹੀਂ ਹੈਗਾ ਨਹੀਂ ਉਹਦੇ 'ਚ ਨਹੀਂ ਹੈ ਉਹ ਜਿਹੜੀ ਆਦੀ ਬੜੀ ਉਹ ਹੈ ਹੁਣ 55 ਨੰਬਰ ਚਲੀ ਗਈ ਹੈ ਮੈਂ ਕਹਿੰਦਾ ਜੇ ਵੀ ਨਹੀਂ ਹੈਗਾ ਇਸ ਤਾਂ ਜੀ ਅਗਲੇ ਦੀ ਭੈਣ ਹੈ ਭਰਾ ਜਿਹੜਾ ਉਹ ਤਾਂ ਵੀ ਭਾਈ ਆ ਇਹਨਾਂ ਕਿਹਾ ਕਬਰ ਦਾ ਬੰਦਾ ਦੇ ਇਹਨਾਂ ਤੋਂ ਐਵੇਂ ਉਹ ਫਰੋਲ ਪੂਰੀ ਹੈ ਮੈਂ ਕਹਿੰਦਾ ਗੋਲਡਨ ਬਸ ਕਰਦੇ ਹੁਣ ਡੈਡੀ ਬਾਹਰ ਉਹਨਾਂ ਨੂੰ ਇਹ ਬਾ ਵੀ ਨਾ ਹਾਂ ਲਾਲ ਬਾਜੋ ਬਲੈਡ ਕੋਈ ਹੋਰ ਲਗਾ ਦਿਓ ਰਵਾਜ ਹੁਣ ਬਸ ਕਰਾਂ ਗੋਲਡਨ ਦਾ ਬਾਪਾ ਕਬੂਤਰ ਕਰ ਗਿਆ ਕੰਟਰੋਲ ਹੀ ਨੀ ਹੁੰਦਾ ਭੈਣ ਜੀ ਆਹ ਕਬੂਤਰ ਹੁਣ ਫਿਰ ਡੈਡੀਆਂ ਹੀ ਪਾਇਆ ਡੈਡੀਆਂ ਦੇ ਵਿੱਚ ਵੀ ਬੜੇ ਆਊਟ ਕਲਾਸ ਨੇ ਗੋਲਡਨਾਂ ਦੇ ਵਿੱਚ ਸਾਡੇ ਕੋਲ ਬੱਚੇ ਰਾਤਾਂ ਲੈ ਕੇ ਆਏ ਕੁੜੀ ਹੋਏ ਮਹੀਨੇ ਵੀ ਪਾਗਲ ਹੋ ਜਾਂਦੇ ਨੇ ਯਾਰ ਤੂੰ ਸਬਰ ਨਹੀਂ ਹੁੰਦਾ ਤੈਨੂੰ ਤੂੰ ਮੈਨੂੰ ਵੈਸੇ ਹੀ ਪਾਗਲ ਲੱਗਦਾ ਕੋਈ ਕਮੈਂਟਸ ਵੀ ਦਿਓ ਬੜੇ ਪਰਵਾਜ਼ੀ ਆਈ ਮਾਸ਼ਾਅੱਲਾ ਨੇ ਕਬੂਤਰ ਨੇ 5 ਸਾਲ ਜੇ ਕਬੂਤਰੀ ਬਹੁਤ ਤਕੜੀ ਕਮਾਲ ਹੋ ਗਿਆ ਕਬੂਤਰ ਬਹਾਵਾਂਗਾ ਨਾ ਘੱਟ ਹੀ ਦੇਖਦੇ ਨੇ ਮਾਸ਼ਾਅੱਲਾ ਉਹਦੀ ਬਗਲ ਕਬੂਤਰ ਮਾਸ਼ਾਅੱਲਾ ਕਬੂਤਰ ਜੇਠ ਗਿਆ ਪਿਆਰੇ ਅੱਛਾ ਪੰਜਵੀਂ ਬਾਈ ਫਰਕ ਕਰਦਾ ਲੋ ਜੀ ਮਾਸ਼ਾਅੱਲਾ ਜੀ ਇਹ ਕਬੂਤਰ ਇਹ ਆਉਂਦੇ ਜੇਠ ਚ ਮਤਲਬ ਯਾਸਰ ਨੂੰ 2000 ਕਿਦੋਂ 2017 ਪੰਜਵੀਂ ਬਾਜ਼ੀ ਫਰਕ ਕਰਤਾ ਸੀ ਮਤਲਬ ਯਾਸਰ ਜਿਹਾ ਚੈਂਪੀਅਨ ਹੋਇਆ ਸੀ ਅੱਛਾ ਅੱਛਾ ਉਹਨੂੰ ਮਾਸ਼ਾਅੱਲਾ ਬਹੁਤ ਕਬੂਤਰ ਸ਼ਹਿਰ ਆਉਣਾ ਪੰਜਵੀਂ 12 ਮਤਲਬ ਯਾਸਰ ਨੂੰ ਫਰਕ ਕਰਤਾ ਸੀ ਬੜਾ ਅੱਛਾ ਕਬੂਤਰ ਜੀ ਕਮਾਲ ਦਾ ਹੈ ਪੈਸੇ ਕਾਹਦੇ ਕੈਮਰਾ ਉਹਦਾ ਕਰ ਯਾਰ ਨਹੀਂ ਦੱਸੋ ਪੈਸੇ ਰਹਿੰਦੇ ਨੇ ਆਈ ਬੋਲੋ ਯਾਰ ਬੜੀ ਗੱਲ ਯਾਰ ਸਾਨੂੰ ਪੈਸੇ ਅੱਜ ਤੱਕ ਨਹੀਂ ਆਏ ਚਲੋ ਆ ਗਿਆ ਪੈਸੇ
कोई मसला नहीं ऐसा है भरा है अपना मलैया सर साड़ी जान है कबूतर अच्छा है बोल केड़ी मतलब इंज जाल देखो सूतर नहीं इधर उधर फिर छोटी ही गेड़ी वाला कबूतर कबूतर परवा जी हां देखी यार मलंग बड़ा होगा वो मलंग हुंदा ना माशाल्लाह रे मैं उस तली माती दे पौन सुभान अल्लाह सुभान अल्लाह ए डा डा के ना जुड़े पाए ना कबूतर पूरे तंग आने यार मतलब यासर साजे साथ पैसे दे दे यार पैसे आनो बड़े प्रवासी कबूतर ने इन्हे बहुत तगड़े कबूतर शाम बनाए बहुत अच्छे कबूतर माशाल्लाह बैलेंस अच्छा है कबूतर बहुत कमाल का कबूतर चौताली पंताली अच्छी शाम नू बैग इंशाल्लाह दा शाही मेरी नाकस राय 43-44 अच्छी शाम बह गई हाँ जी जी कनेक्शन की ब्रेकर्स आ गई हमारे पास इस कबूतर के मुतल्लिक बताएंगे कौन सा है अगले कह रहे ने डैडी ये फिरोजपुरी तुसी अच्छा तेज कबूतर का इजारे ख्याल दरा हूं दस कबूतर है जिथे तेन लप रहा कबूतर आंदे स्प्राइट का नहीं जो तुम पता नहीं नहीं अच्छा 2017 च एक कबूतर है जितया सी पंजवी फिरदे ने सारिया नु पार कीता सी वाह जी वाह वेल डन फिर थाने बुलाना पैणा नहीं नहीं लो सर नस्ले बनाने वाली एक माती आ गई है जिसका शौक अब पी रब शाह कबूतर ने जी भाई वे कैनेडा जो जिन का शौक है सारा जो कर माशाल्लाह क्या बात बहुत आला शाह साहब बहुत आला छोटो
अगर साडे कोल कबूतरी होवे ते शाह जी फिर काले मोले कबूतरी ए बाबा जी ती जी असनर हां सुनाओ फिर ए देखो ते सारी मतलब है शाह जी सियाल को हां जी शाह जी बच्चा उड़दा रे जी पंजे द्वार जेठ का प्यारा उस रात रह अगले दिन इहदा भरा कबूतर छे बजे बैठे माशाल्लाह बहुत अच्छे कबूतर जी माशाल्लाह हां चलदा पे लाए शौक आ रहे कमाल दे कबूतर तू ठहर जा बड़े गुस्से वाले हैं बोल बाबा बुरा मना रहे हैं इन्हें ना माँ पे हो भी प्यार इन्हें ना मियाँ इकबाल इन्हें ना बच्चे रितेश को ना बिन भी होया जैट आप फड़ो जी और धाप शायद तो आठ को भी टैडी को प्यार देते हैं आई ने नाल ना टैडी है तो आई ने आई पुराना कबूतर है कोई ये सबको आंदा है जी और नहीं किया ये चार्ट पर छोड़ ये साढ़े पुराने टैडी ये हो ये माशाल्लाह यह कबूतर बड़ा चंगा है हाले अखा च प्यास तर बहुत अच्छिया अखा पानी चेक करो इन बुढ़े कबूतर ने पुराने उन्होंने वाला साहब के दौर के कमाल के कबूतर लाइट वेट देखो जी कबूतर पूरा चेक करो कमाल लिया इधर यह भी कबूतर जी बहुत कमाल का कबूतर कमगर कबूतर जी है लाल अख मेनू कबूतर पंजी साल वाल दौर का कबूतर जी उस्ताद जी थोड़ा इधर उस्ताद जी थोड़ा इधर हो आखिरी पंजी साल उम्र इनकी नारे चाहिए नारे नारे ये मोना मांगता ही केड़ा मोना अच्छा साल पुराना कबूतर है कोई नहीं ठहर जा की हो गया
ਬੁਰਾ ਮਨਾ ਰਿਹਾ ਜੀ, ਬੁਰਾ ਮਨਾ ਰਿਹਾ इसका शौक शाह साहब से कहेंगे कि जरा करवाए जरा मलिक साहब केड़ी है कबूतरी जनाब है उधर ही आ रही है ਨੋਈ ਦਿਓ ਮਲਕ ਸਾਹਿਬ ਨੂੰ ਫਿਰ ਨਾਲ ਹੀ ਮਲਕ ਸਾਹਿਬ ਵਾਲੇ ਦੀ ਵਾਪਸ ਉਹੀ ਵੱਡੀ ਮਾਦੀ ਜਿਹੜੀ ਆਉਂਦੀ ਬਰੀਡ ਹੀ ਨਹੀਂ ਉਹ ਨਹੀਂ ਹੈਗੀ ਨਹੀਂ ਉਹਨਾਂ ਦੀ ਬਰੀਡ ਚ ਹੋਈ ਜਿਹੜੀ ਪਹਿਲੀ ਜਿਹੜੀ ਪਹਿਲੀ ਮਾਦੀ ਆਈ ਨਾ ਹਰੇ ਨਾਲ ਲੱਗੀ ਸੀ ਉਹਦੀ ਐਂਡੀ ਹੋ ਮਾਨ ਮਾਸ਼ਾਅੱਲਾ ਜੀ ਇਹਦੇ ਟਾੜੀ ਪਿਆ ਜੀ ਨਾ ਪਿਓ ਆ ਦੋ ਮੈਂ ਡੋਨ ਦਾ ਉਹ ਦਹਾਂ ਨਾ ਡੋਂਕੀ बड़ी अच्छी मादी कमाल दी मादी माशाल्लाह माशाल्लाह बहुत अच्छी मादी मैं निबड़ना है मन ऐसा तो सब आ गए माशाल्लाह शाह पहली एक मादी शुरू तो आई होंगी पट्ठी शाह अच्छे कबूतर बनाए ने शाही लाया जाता प्यो हाथों का बात अच्छा नहीं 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 है देखो जी ए भी उसी मादी पुत्र दो बड़ी गल है शाही बहुत मेहनत करके तुम बनाए कबूतर मेहनत जी आगा जी किनियां बनाई ने उस कली मादी ने और वो भी मादी खुद भी उड़ी है बड़ी गल है जनाब मैं मालक ने कहा सब तो पहले दनवार है मादी असमरे के पूरा खानदान जिन्हें जिनी पूरी छत पड़ी एक मादी दी बड़ी गल है बहुत गल है माशाल्लाह बहुत जी कमाल दे कबूतर बनाए ने शाह बहुत तगड़े कबूतर ने माशाल्लाह बहुत अच्छे क्या दुम चेक करो जरा माशाल्लाह एडी एडी दुम होनी चाहिए कबूतर की पूरा कबूतर प्यो आया मादी का जी अगे गई माशाल्लाह बहुत अच्छे कबूतर बनाए जी माशाल्लाह शाह बड़ी मेहनत की थी ना। गुस्सा कर रहा जी कबूतर हाथ च सारी नस्ल बनाई माशाल्लाह पाई है मैं वेख्या मैं कमाल दी मादी माशाल्लाह बहुत टॉप दी मादी माशाल्लाह बहुत जी प्रवादी ने
रंग लगा शाम तक बच्चा उड़ा शाम तक फिर अपने भरा की फोटो कापी भरा भी अच्छा माशाल्लाह कमाल दी तीली यार माशाल्लाह बहुत अच्छी मादी कमाल दी मादी बहुत अच्छी दोस्तों एक अच्छा शौक दिखाने की कोशिश की और एक मुनफरद शौक और ये जो ब्रीडिंग सेटअप है ये समझ लें कि बहुत पुराना ब्रीडिंग सेटअप है और साजिद शाह साहब ये पीछे से ये के बड़े शौक करते चले आ रहे हैं और उन्होंने वहीं से इन कबूतरों को मेंटेन किया है और आगे लेके चले हैं बाबर बोजा छत का मंदिर दिखाए वो उनकी प्रवासी छत है तो वो जी माशाल्लाह उनके जोड़ा वाला सेटअप है पहले वहां से शौक करवाया है अब आपको उनके आने वाले कबूतरों का शौक करवा रहे हैं बाहर कटोरे आप अंदर ही रहना है ये हाँ जी छाते छाता पे ना उठना चप्पल हो गया हाँ हाँ आ गए हम मारो मेरे को पूछो जो छाता मार रहा है ऐसे ऐसे कर दिया ऐसे करेगा ये भी कोई बाजियां लग दिया ना जी नाजरीन इस वक्त हम लाहौर में मौजूद है कच्ची कोठी पीर साजिद शाह साहब और पीर साबिर शाह साहब की छत पे पहले उनके आपको जोड़ों वाले कबूतरों का शौक करवाया है अब उनके परवाजी कबूतरों का शौक करवा रहे हैं लोग भी वे चीने का शौक रहा है शाह साहब देख लो आगे कर बुला ही लिया चीने काफी छे सारा हम
साथ साथ है। दरवाजा बंद कर, आयो आयो बैठन का शौक कराना जी। मादियां ने सारी जी। दोस्तों ये था प्रवासी सेटअप जो हम दिखा रहे थे साथ हाबर शाह साहब कच्ची कोठी के नाम से लाहौर में ये छत उठती है और ये उनका प्रवासी सेटअप था। पहले हम बिल्डिंग सेटअप पे थे मैं छत आ गई शामिल हो गई है मजीद जरा ताकत मिलेगी। और हमारे मेहमान आए हुए थे सियालकोट से शहीदा वाली से, बड़ा इनसे मिलके खुशी हुई है और आज इनसे बड़ी अच्छी गपशप लगी है। और सादत शाह साहब का भी हम शुक्र गुजार हैं, उन्होंने बड़ी एक जबरदस्त किस्म की ये गेट टूगेदर रखी है और मौसम बहुत अच्छा था, सब लोगों ने बड़ा एंजॉय किया। और हमारे दोस्त नंबरदार साहब हमारे मलिक मुंतजर मेहंदी साहब, उस्ताद मलिक मुबशर खोकर साहब, गुलाम अब्बास साहब, वसीम साहब, नबील खोकर साहब, इंतजार हुसैन खान, इंतजार हुसैन साहब, मुजम्मल शाह, मुजम्मल शाह साहब, मुबशर शाह, मुबशर शाह साहब। और इधर आ, इजाज तू पीछे ना रहा कर, पार्टी तो थम है, हम पास हो गए शाही मकान टेक पा रहे। ये देखो ये जी प्यार मोहब्बत की बातें। और इसी के साथ ही आज के लिए हम यहाँ से इजाजत चाहेंगे ब्रीडिंग से। अब हम प्रवासी सेटअप पे आए हैं। शाह साहब आपका बहुत बहुत शुक्रिया जनाब, बड़ी मेहरबानी, बड़ा मजा आया। नहीं जी बड़ा शहर वाली छाती भी माशाल्लाह बहुत अच्छी है, जोड़े भी बहुत अच्छे ने, कबूतर उड़न वाली छाती भी जड़ी है बहुत अच्छी है। और आप भी अच्छे इंसान सारे दोस्तों का सलामत बहुत वधिया जी सलामत। शाह साहब थोड़ा बहुत शुक्रिया, बड़ी मेहरबानी सारे भरावां दी, स्पेशल मलिक साहब, बड़े मलिक साहब जनाब, सारे भरावां दा, मुर्शिद राणा जनाब दा बहुत थैंक यू, सारे भरावां दा थैंक यू वेरी मच आज के इस